आओ फिर चलो अंदर, तुहानू चल के ते असीं किला दिखाने आ जी। की जी भाई, प्लीज आप अंदर से आके किला आपको दिखा देते हैं। आओ जी। दिस गन्स वाज मैन्युफैक्चर्ड इन द आर्म स्टेट आर्म फैक्ट्री इन 1923 ड्यूरिंग द वेन ऑफ नवाब मोहम्मद खान ए जमान खान जी। ये 1923 दियाँ बनिया हुई गन्ना ने दो लगिया हुई ने, जिन्हों के बारे चाहूँ थोड़ा जिन्ना दसिया सी कि भी जड़िया ने टोटल 80 सीगिया, लेकिन उन्होंने जड़िया ने दो ही इतने रह गई ने। ये विशाल गेट देखो तुसी अज भी अपनी खूबसूरती का दृश्य जरा पेश कर रहा, कि सोहना लग रहा आर्टवर्क, चाहे धुंधला ही है लेकिन अज भी नज़र आ रहा है। एक चीज़ होर दसदा चलना तुहानू मैं कि बाहर अगर जिनी भी गर्मी है तो इस कोरीडोर जिदा ही असं दाखिल हुए हैं तो एकदम हवा जी है बिल्कुल ठंडी ठंडी हो गई, वो की वजह है जी? ये पुरानी कंस्ट्रक्शन है जी, ये कंधा जी मिट्टी नाल बनी दी, तो तुसां पता है कि कॉन्क्रीट तो ज़्यादा जी मिट्टी का रवायती जड़े पुराने घर होंगे। हाँ जी, तो ये जाहिर उस वेले लोग बिजली ना सी, तो यह सारी चीज़ें समझ के लोग अपनी कंस्ट्रक्शन वगैरह करते होंगे। जी दसो कि सब तो पहले कितने जावे? देखो देरे ये जरा शेरगढ़ किले का पब्लिक सैक्शन जोड़ा है, इसको असं अपनी जबान में देरा आखते होंगे, तो हम असं देरे खलते हैं शेरगढ़ किले के जी 1926 से 40 के दरमियान की कंस्ट्रक्शन है। ये पब्लिक डीलिंग जो गए कि अम्ब स्टेट की समर कैपिटल आंदा सा शेरगढ़, तो जी पब्लिक डीलिंग असी एडमिनिस्ट्रेटिव काम आते वो काफ़ी सारे इस देरे तो आते असे, तो अंदर जरा तुसा दसा वो पुराना किला है। हम जिथा असी खलते दे ये देरा है जरा 1925 यानी 100 साल इसकी हिस्ट्री हो गई है, इस साली कंस्ट्रक्शन 100 ईयर हो गई। आओ जी हवेली चढ़ते हो तो सब तो पहले बड़ा वेड़ा नजर आता है और उस तो बाद चारों पासे बरामदे नजर आते हैं, सेम उस तरह ही देखा है बिलकुल जिस तरह के कश्मीरी आर्किटेक्चर। इस दे प्रिंसली स्टेट के जमाने की जी फोटो आर्काइव्स हैं कोई अम्ब स्टेट का जो मेन कैपिटल आसा वो दरबंद में वो अज एग्जिस्ट नहीं करता क्योंकि वो सबमर्ज हो गया तरबेला डैम के अंडर। तो उस टाइम तो जिस वेले डैम तला सबमर्ज होया काफ़ी थोड़ी बहुत जी शियाँ सियाँ जी सर्वाइव हो गई असा फिर शेरगढ़ उस टाइम तक ट्रांसफर की। हाँ जी ये जी मेरे ग्रेट ग्रैंड फादर हैं नवाब मुहम्मद फरीद खान, ये 1973 च इन्हां दी डैथ हुई है पार्टीशन दे टाइम, ये इत्थां दे नवाब असे अम्ब स्टेट दे, ते पार्टीशन दे टाइम शायद भाई तुसां एक इंटरेस्टिंग दसां, अस दी आर्मी होंदी असी उस समाने च, ते नवाब फरीद खान ऑर्डर कीता असा कि जिहड़े खत्री अम्ब स्टेट अंदर रहिंदे इन्हां बा हिफाजत बॉर्डर तक पहुँचाया जुले, ते अम्ब स्टेट दे जितने खत्री फैमिलीज़ असियां उन्हां कैक भी खराश नहीं आई 47 विच, एक भी खराश नहीं आई क्योंकि अस दी आर्मी उन्हां बॉर्डर तक पहुँचाया असा सेफली, ते वो नवाब फरीद खान असे। ये राइट था नवाब फरीद खान नाल इन दे संगी असे दोस्त असे डीसी हजारा बेदी साहब कलर सईदा अली बेदी बेदी महल जनाद है। अच्छा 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 जी जी बाबा दया सिंह बेदी है? नहीं फेम सिंह बेदी दे ग्रैंडसन हैं बाबा दया सिंह बेदी। दया सिंह हां जी ये जिन्ना ने वो जहर वाला लड़ा मुल्ला सिंह ये आखिरी हजारा दे डीसी असे जी। अच्छा। आखिरी हजारा दे डीसी असे फिर उस तो बाद तकसीम तो बाद इंडिया दे पहले एंबेसडर असे ऑस्ट्रेलिया दे हाई कमिश्नर असे, ते इन्हां दा अम्ब स्टेट बहुत ऐना जुलना होंदा सासा नाल करीबी इन्हां दी दोस्ती होंदी असी। ये फिर अस्ते दादा जी दरमियान बिच नवाब मुहम्मद सईद खान इस फोटो च तरबेला डैम इन दे टाइम तक बने जिस बिच 85 विलेजेस अस्ते स्टेट का कैपिटल वगैरह सारा सब मर्ज हो गया है, ते तला जिहड़े हैं अस्ते मौजूदा तनोली कौम दे चीफ ते रियासत अम्ब दे सेरेमोनियल रूलर फॉर्मल रूलर ते असी ना सकदे मेरे ताए नवाबजादा सलाउद्दीन सईद, ननियाल है जी ये डिजाइनर्स चित्राल दे मित्र हैं। हाँ बिल्कुल बिल्कुल। अच्छा अगली जी पिक्चर ये जी ये दरम्यान वाली जी है नवाब खान निजमान खान हैं जी, ये इन्हों का दौरे इकतदार 1906 तो 36 तक गुजरे है जी।
ਠੀਕ ਹੈ ਜੀ। ਸਭ ਤੋਂ ਪੁਰਾਣੀ ਫੋਟੋ ਅਸਾਂ ਦੀ 1896 ਨਵਾਬ ਮੁਹੰਮਦ ਅਕਰਮ ਖਾਨ ਜਿਹਨਾਂ ਸ਼ੇਰਗੜ੍ਹ ਕੋ ਹਵੇਲੀ ਦੀ ਲੁੱਕ ਦਿੱਤੀ ਹੈ ਉਹ ਇਹ ਐਨ ਇਸ ਜ਼ਮਾਨੇ 'ਚ ਤੁਸੀਂ ਦੇਖ ਸਕਦੇ ਹੋ ਅਸਾਂ ਗੈਟਅਪ ਬਿਲਕੁਲ ਕਬਾਇਲੀ ਆਉਂਦਾ ਅਸਾਂ ਤੇ ਇਹ ਫੋਟੋ 1896 ਦੀ ਹੈ ਜੀ ਇਸ ਦੀ ਲਸ਼ਕਰਕਸ਼ੀ ਆਉਂਦੀ ਹੈ ਸੀ ਲੋਕ ਐਸੇ ਵੀ ਨੇ ਵਿੱਚ ਨਜ਼ਰ ਆ ਰਹੇ ਨੇ ਜਿਸ ਤਰ੍ਹਾਂ ਨਿਹੰਗ ਨੇ ਬਿਲਕੁਲ ਬਸ ਉਸ ਜ਼ਮਾਨੇ 'ਚ ਤੁਸੀਂ ਦੇਖੋ ਇਹ ਟਰਬਨ ਪਟਕਾ ਤਲਵਾਰ ਇਹ ਸਾਰੇ ਇਲਾਕੇ ਦਾ ਕਲੈਕਟਿਵ ਲਿਬਾਸ ਹੁੰਦਾ ਅਸਾਂ ਇਹ ਅਸ ਦਾ ਕਿਸੇ ਇੱਕ ਵਜ੍ਹਾ ਦਾ ਨਹੀਂ ਸੀ ਇਹ ਅਸ ਦੇ ਇਲਾਕਾ ਤਨੌਲ ਦਾ ਲਸ਼ਕਰ ਹੈ ਤਨੌਲੀ ਕਬੀਲੇ ਦੇ ਜਵਾਨ ਹਨ ਸਾਰੇ ਤੇ ਦਰਮਿਆਨ ਵਿੱਚ ਨਵਾਬ ਸਾਹਿਬ ਨਵਾਬ ਮੁਹੰਮਦ ਅਕਰਮ ਖਾਨ ਬੈਠੇ ਦਿਨ ਤੇ ਇਹ 1890s ਤੱਕ ਬਲਕਿ ਮੈਂ ਇਸ ਦੇ ਇਲਾਕੇ 'ਚ ਤੇ 1920s 30s ਤੱਕ ਹਰ ਆਦਮੀ ਦਾ ਲਿਬਾਸ ਇਸ ਕਿਸਮ ਦਾ ਹੁੰਦਾ ਸੀ ਅੱਛਾ ਜੀ ਇਹ ਕੋਈ ਬ੍ਰਿਟਿਸ਼ ਹੈ ਇਹ ਬ੍ਰਿਟਿਸ਼ ਹਨ ਜੀ ਨਵਾਬ ਖਾਨੇ ਜ਼ਮਾਨ ਖਾਨ ਨਾਲ ਇਸ ਦੇ ਗਵਰਨਰ ਉਸ ਟਾਈਮ ਜਿਹੜਿਆ ਸੀ ਹਾਂ ਨਾ ਜੀ ਤੁਸੀਂ ਤਾਂ ਬੜੀ ਤਾਰੀਖੀ ਪੱਗ ਲਈ ਅੱਜ ਹਾਂ ਜੀ ਇਹ ਅਮਸਟੇਟ ਦਾ ਨਕਸ਼ਾ ਹੈ ਜੀ ਮੈਪ ਲੋ ਜੀ ਕਿ ਸ਼ੇਰਗੜ੍ਹ ਦੇ ਨਾਲ ਜਿਹੜੀ ਅਮ ਸਟੇਟ ਹੈ ਜਿਹਦੇ ਅੰਦਰ ਕਹਿ ਲਵੋ ਤੁਸੀਂ ਕਿ ਘੱਟੋ ਘੱਟ ਕੋਈ 80 ਕਿਲੇ ਸਨ ਜਿਹੜੇ ਕਿ ਖਾਲਸਾ ਰਾਜ ਦੇ ਨਾਲ ਸੰਬੰਧਿਤ ਸਨ ਇੱਥੇ ਜੀ 80 ਫੋਰਟਸ ਸਿਰਫ ਹਜ਼ਾਰਾਂ ਡਿਵੀਜ਼ਨਸ ਦੇ ਅੰਦਰ ਸਨ ਜੀ ਇਹ ਦਿਖਾਓ ਜੀ ਹਾਂ ਜੀ ਇਹ ਤੁਸੀਂ ਜਿੱਥੋਂ ਹੁਣ ਤੁਸੀਂ ਐਂਟਰ ਕੀਤਾ ਹੈ ਇਹ 1920s 30s ਦੀ ਫੋਟੋ ਹੈ ਇਹ ਸ਼ੇਰਗੜ੍ਹ ਦੇ ਬੋਡੀਗਾਰਡਸ ਹੁੰਦੇ ਅਸੀਂ ਇੱਕ ਹਵੇਲੀ ਦੇ ਉਸ ਜ਼ਮਾਨੇ 'ਚ ਤੁਸੀਂ ਦੇਖ ਸਕਦੇ ਹੋ ਸੁਬਹਾ ਹਰ ਸੁਬਹਾ ਪਰੇਡ ਹੁੰਦੀ ਹੈ ਅਸੀਂ ਬਾਕਾਇਦਾ ਡਰਿਲ ਹੁੰਦਾ ਸਾ ਇਹ ਉਤਾਸ ਦਾ ਮਹਿਮਾਨ ਖਾਨਾ ਹੁੰਦਾ ਸਾ ਜੀ ਇਹ ਹੁਣ ਨਹੀਂ ਲੇਕਿਨ ਇਹ ਇਹ ਹੀ ਕਿਲ੍ਹਾ ਜਿਹੜਾ ਜਿਸ ਦੇ ਬਾਹਰ ਹੁਣ ਤੁਸੀਂ ਖਲਤੇ ਦਿਆ ਸੀ ਹੋ ਇਹ ਸ਼ੇਰਗੜ੍ਹ ਫੋਰਟ ਦੇ ਬੋਡੀਗਾਰਡ ਰਹਿੰਦੇ ਸੀ ਦਰਬੰਦ ਦੀ ਫੋਟੋਜ਼ ਕੋਈ ਪੁਰਾਣੀ ਉਸ ਸਾਈਡ 'ਤੇ ਇਹਨੂੰ ਮੈਂ ਤੁਹਾਨੂੰ ਦੱਸ ਸਕਦਾ ਵੱਲ ਨਵਾਬ ਮੁਹੰਮਦ ਖਾਨ ਜ਼ਮਾਨ ਖਾਨ ਇਸਤੇ ਅੰਕਲ ਆ ਸੀ ਪੁਰਾਣੇ ਲੈਟਰਸ ਵਗੈਰਾ ਹਨ ਜੀ ਕਾਇਦੇ ਆਜ਼ਮ ਮੁਹੰਮਦ ਅਲੀ ਜਿਨ੍ਹਾਂ ਨਾਲ ਅਸਤੇ ਪਰਦਾਦਾ ਦੇ ਲੈਟਰਸ ਹਨ ਇਸ ਤਰ੍ਹਾਂ ਦੇ ਤਾਰੀਖੀ ਡਾਕੂਮੈਂਟਸ ਹਨ ਪੁਰਾਣੀ ਫੋਟੋਜ਼ ਕੋਈ ਉਸ ਸਾਈਡ 'ਤੇ ਹਨ ਉਹ ਮੈਂ ਤੁਸਾਂ ਦੱਸ ਸਕਦਾ ਇਹ ਅੰਬ ਦੀ ਹਵੇਲੀ ਹੈ ਜੀ ਜਿਹੜੀ ਅੱਜ ਸਬਮਰਜ ਹੋ ਗਈ ਹੈ ਜਿਹੜੀ ਤਰਬੇਲਾ ਡੈਮ ਦੇ ਤਲੇ ਤੁਸੀਂ ਜੀ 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 ਇਹ ਤੇ ਸ਼ੇਰਗੜ੍ਹ ਨਾਲ ਮਿਲਦੀ ਜੁਲਦੀ ਹੈ ਲੇਕਿਨ ਆਦਮੀ ਪਹਿਚਾਣ ਲੱਗਦਾ ਹੈ ਕਿ ਡਿਫਰੈਂਟ ਹੈ ਥੋੜ੍ਹੀ ਫੌਜ ਦੇ ਆਖਰੀ ਕਮਾਂਡਰ ਇਨ ਚੀਫ ਹਸੇ ਜੀ ਸਿਪਾ ਸਾਲਾਰ ਅਮ ਸਟੇਟ ਹਸੇ ਜਨਰਲ ਹਸੇ ਇਸ ਦੀ ਫੌਜ ਦੇ ਇਹਦਾ ਨਾਂ ਸਾ ਮਲਿਕ ਅਮਾਨ ਖਾਨ ਤਨੌਲੀ ਇਹ ਲਾਸਟ ਕਮਾਂਡਰ ਇਨ ਚੀਫ ਹਸੇ ਅਮ ਸਟੇਟ ਆਰਮੀ ਦੇ ਇਹ ਜਿਹੜਾ ਹੈ ਇੱਥੋਂ ਹੁਣ ਤੁਸੀਂ ਆਏ ਹੋ ਇਹ ਸ਼ੇਰਗੜ੍ਹ ਦਾ ਦਾਖਲੀ ਰਸਤਾ ਹੈ ਚਿਤਰਾਲ ਰਿਆਸਤ ਚਿਤਰਾਲ ਦੇ ਸਰਬਰਾਹ ਜਿਸ ਵੇਲੇ ਆਉਂਦੇ ਅਸੀਂ ਤੇ ਰੈੱਡ ਰੈੱਡ ਕਾਰਪੇਟ ਇੱਕ ਵੈਲਕਮ ਹੋਣਾ ਜਾਨੀ ਮਿਲਿਆ ਤਾਂ ਹਾਂਜੀ ਔਰ ਇਹ ਥੱਲੇ ਜਿਹੜੀ ਆਰਮੀ ਇਹ ਜੀ ਦੇਖ ਸਕਦੇ ਹੋ ਅਮ ਸਟੇਟ ਆਰਮੀ ਹੈ ਤੇ ਇਹ ਗਾਰਡ ਆਫ ਆਨਰ ਮਿਲਦਾ ਹੈ ਫੀਲਡ ਮਾਰਸ਼ਲ ਔਕਨਲੈਕ ਕੋ 1944-45 ਵਿੱਚ ਉਹਨਾਂ ਵਿਜ਼ਿਟ ਕੀਤਾ ਸਾ ਦਰਬੰਦ ਤੇ ਇਹ ਉਹਨਾਂ ਦਾ ਗਾਰਡ ਆਫ ਆਨਰ ਜਿਹੜਾ ਹੈ ਉਸ ਦੀ ਫੋਟੋ ਹੈ ਇਹ ਵਿਲੀਅਮ ਬਰਡਵੁੱਡ ਹਨ ਜੀ ਇਹ 1920s ਵਿੱਚ ਬ੍ਰਿਟਿਸ਼ ਇੰਡੀਅਨ ਆਰਮੀ ਦੇ ਫੀਲਡ ਮਾਰਸ਼ਲ ਅਸੇ ਤੇ ਉਹਨਾਂ ਵੀ ਦਰਬੰਦ ਵਿਜ਼ਿਟ ਕੀਤਾ ਸਾ ਨਾਲ ਅਸਦੇ ਨਵਾਬ ਖਾਨ ਜ਼ਮਾਨ ਖਾਨ ਹਨ ਪੰਜ ਪੁਰਸ਼ਾਂ ਪਹਿਲੇ ਜਿਹੜੇ ਅਸਦੇ ਐਨਸੈਸਟਰ ਅਸੇ ਉਹ ਹਨ ਹਾਂਜੀ ਇਹ ਜੀ ਚਿਤਰਾਲ ਵਾਲੀ ਸਾਈਡ ਅਸ ਦਾ ਨਨਿਆਲ ਜਿਹੜਾ ਹੈ ਚਿਤਰਾਲ ਤੋਂ ਹੈ ਇਹ ਚਿਤਰਾਲ ਦੇ ਜਿਹੜੇ ਰਿਆਸਤ ਚਿਤਰਾਲ ਦੇ ਜਿਹੜੇ ਦੇਖ ਸਕਦੇ ਹੋ ਤੁਸੀਂ ਸੀਲਿੰਗ ਦੇ ਉੱਤੇ ਵੀ ਬਹੁਤ ਪਿਆਰਾ ਕੰਮ ਹੈ ਲੇਕਿਨ ਇਹ ਲੇਟਰ ਔਨ ਹੈ ਔਰ ਐਕਸਟੈਂਸ਼ਨ ਵੀ ਬਿਲਡਿੰਗ ਜਿਹੜੀ ਹੈ ਤਕਰੀਬਨ 100 ਸਾਲ ਪੁਰਾਣੀ ਹੀ ਹੈ ਸੋ ਲੇਕਿਨ ਕੰਬੀਨੇਸ਼ਨ ਅੱਛਾ ਕੀਤਾ ਹਾਲੇ ਵੀ ਛੱਤ ਨੂੰ ਲੇਕਿਨ ਬੜੀ ਗੱਲ ਹੈ ਕਿ ਸਟੇਟ ਖਤਮ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਇੰਨਾ ਕੁਛ ਸੰਭਾਲ ਕੇ ਰੱਖਿਆ ਔਰ ਬਹੁਤ ਪਿਆਰੇ ਕੋਰੀਡੋਰਸ ਨੇ ਖਾਸ ਕਰਕੇ ਜਿਹੜੀ ਕਿ ਵੈਂਟੀਲੇਸ਼ਨ ਦਾ ਬੜਾ ਜ਼ਬਰਦਸਤ ਸਿਸਟਮ ਹੈ ਤੁਸੀਂ ਇਹ ਦੇਖ ਸਕਦੇ ਹੋ ਆਓ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਇੱਥੋਂ ਵੈਂਟੀਲੇਸ਼ਨ ਬਹੁਤ ਜ਼ਬਰਦਸਤ ਹੈ ਔਰ ਵਿਊ ਬੜਾ ਉਸ ਸਾਈਡ ਤੋਂ ਆਓ ਤੁਸੀਂ ਜ਼ਰਾ ਇੱਧਰੋਂ ਆਓ ਹਾਂ ਕੋਈ ਮਸਲਾ ਨਹੀਂ ਅੱਛਾ
ਬਿਲਡਿੰਗ ਹੈ ਔਰ ਕਿੰਨਾ ਸੋਹਣਾ ਵੈਂਟੀਲੇਸ਼ਨ ਹੈ ਔਰ ਉਹਦੇ ਵਿੱਚ ਬਹੁਤ ਹੀ ਪਿਆਰੇ ਕਹਿ ਲਓ ਤੁਸੀਂ ਕਿ ਡਿਓਡੀ ਟਾਈਪ ਦਰਵਾਜ਼ੇ ਔਰ ਜਿਹੜੀਆਂ ਨੇ ਬਾਲਕਨੀਆਂ ਨੇ ਇੱਥੋਂ ਦਿਖਾਓ ਬਹੁਤ ਲੰਬੀ ਘੱਟੋ ਘੱਟ ਮੇਰਾ ਖਿਆਲ ਹੈ 200 ਫੁੱਟ ਲੰਬੀ ਜਿਹੜੀ ਹੈ ਡਿਓਡੀ ਹੈ ਬਰਾਮਦਾ ਜਿਹੜਾ ਮੌਜੂਦ ਹੈ ਅੱਜ ਵੀ ਇੱਥੇ ਇੱਕ ਜਿਰਗਾ ਚੱਲ ਰਿਹਾ ਜਿਰਗਾ ਮਤਲਬ ਕਿ ਇਲਾਕੇ ਦੇ ਮਸਲੇ ਮਸਾਇਲ ਹੱਲ ਕਰਨ ਵਾਸਤੇ ਅੱਜ ਵੀ ਉਹਨਾਂ ਹੀ ਨਵਾਬਾਂ ਦੇ ਵਿੱਚੋਂ ਜਿਹੜੀ ਹੈ 7ਵੀਂ ਪੀੜ੍ਹੀ ਜਿਹੜੀ ਹੈ 6ਵੀਂ ਪੀੜ੍ਹੀ ਜਿਹੜੀ ਹੈ ਉਹ ਇਸ ਵੇਲੇ ਇੱਥੇ MPA ਨੇ ਯਾਨੀ ਕਿ MLA ਜਿਨ੍ਹਾਂ ਨੂੰ ਕਿਹਾ ਜਾਂਦਾ ਔਰ ਉਹ ਦਿਨ ਰਾਤ ਲੋਕਾਂ ਦੀ ਖਿਦਮਤ ਕਰਦੇ ਨੇ ਸੁਬਹਾ ਤੋਂ ਅਸੀਂ ਆਏ ਹੋਏ ਹਾਂ ਔਰ ਸੁਬਹਾ ਤੋਂ ਜਿਰਗੇ ਚੱਲ ਰਹੇ ਨੇ ਘੱਟੋ ਘੱਟ ਕੋਈ 200 ਬੰਦਾ ਹੁਣ ਤੱਕ ਆ ਚੁੱਕਿਆ ਜਿਹਦਾ ਚਾਹ ਪਾਣੀ ਵੀ ਛਕਾਇਆ ਜਾਂਦਾ ਜਿਹਨੂੰ ਪਾਣੀ ਵੀ ਪਿਲਾਇਆ ਜਾਂਦਾ ਔਰ ਜਦੋਂ ਲੰਗਰ ਦਾ ਟਾਈਮ ਹੁੰਦਾ ਉਸ ਵੇਲੇ ਲੰਗਰ ਵੀ ਛਕਾਇਆ ਜਾਂਦਾ ਯਾਨੀ ਕਿ ਇਹ ਗੱਲਾਂ ਉਹੀ ਨਵਾਬਾਂ ਵਾਲੀਆਂ ਹੀ ਨੇ ਭਾਵੇਂ ਨਵਾਬੀ ਨਹੀਂ ਰਹੀ ਲੇਕਿਨ ਲੋਕਾਂ ਦਾ ਧਿਆਨ ਅੱਜ ਵੀ ਇਸ ਘਰ ਵੱਲ ਜਿਹੜਾ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਕਿ ਪੁਰਾਣਾ ਇੱਥੋਂ ਦੇਖੋ ਤੁਸੀਂ ਕਿਲੇ ਦੀ ਖੂਬਸੂਰਤੀ ਬਹੁਤ ਹੀ ਵਧੀਆ ਔਰ ਪਿਆਰੀ ਬਿਲਡਿੰਗ ਹੈ ਜੀ ਇਹ ਹੈ ਜੀ ਨੌਰਥ ਵੈਸਟ ਕਹਿ ਲਵੋ ਤੁਸੀਂ ਕਿ ਇਸ ਸਾਈਡ ਦੇ ਉੱਤੇ ਜਿਹੜਾ ਸਭ ਤੋਂ ਵੱਡਾ ਕਿਲ੍ਹਾ ਹੈ ਜਿਹੜਾ ਅੱਜ ਵੀ ਮੌਜੂਦ ਹੈ ਜਿਹੜਾ ਜਨਰਲ ਹਰੀ ਸਿੰਘ ਨਲਵਾ ਜਿਨ੍ਹਾਂ ਨੇ ਬਣਵਾਇਆ ਸੀ ਉਹ ਅੱਜ ਵੀ ਮੌਜੂਦ ਹੈ ਵਰਨਾ ਇਹਦੇ ਨਾਲ ਦਾ ਕੋਈ ਵੀ ਕਿਲ੍ਹਾ ਨੌਰਥ ਵੈਸਟ ਪੰਜਾਬ ਦੇ ਵਿੱਚ ਬਿਲਕੁਲ ਪਿਓਰਲੀ ਕਸ਼ਮੀਰੀ ਆਰਕੀਟੈਕਚਰ ਜਿਹੜਾ ਉਹ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ ਔਰ ਤੁਸੀਂ ਦੇਖ ਰਹੇ ਸੀ ਕਿਲ੍ਹਾ ਸ਼ੇਰਗੜ੍ਹ ਔਰ ਅਸੀਂ ਚੱਲਦੇ ਹਾਂ ਅੰਦਰ ਅਤੇ ਅਸੀਂ ਅੰਦਰ ਜਾ ਕੇ ਤੁਹਾਨੂੰ ਪੂਰੀ ਡਿਟੇਲ ਨਾਲ ਦਿਖਾਉਂਦੇ ਹਾਂ ਇੱਕ ਇੱਕ ਵਾਰੀ ਦਿਖਾਵਾਂਗੇ ਵਾਰ ਪੋਲਿਸੀ ਦੇ ਸਟਰਕਚਰ ਦਿਖਾਵਾਂਗੇ ਵਾਲ ਆਰਟ ਦਿਖਾਵਾਂਗੇ ਔਰ ਨਾਲ ਦੀ ਨਾਲ ਹੀ ਤੁਹਾਨੂੰ ਉਹ ਕਿਲ੍ਹਾ ਜਿਹੜਾ ਕਿ ਜਨਰਲ ਹਰੀ ਸਿੰਘ ਨਲਵਾ ਨੇ ਖੁਦ ਆਪਣੇ ਹੱਥੀਂ ਨੀਂਹ ਪੱਥਰ ਰੱਖਿਆ ਸੀ ਕਾਬਲੀਆਂ ਨੂੰ ਕੰਟਰੋਲ ਕਰਨ ਵਾਸਤੇ ਕਿਉਂਕਿ ਨੌਰਥ ਵੈਸਟ ਵਿੱਚੋਂ ਕਾਬਲ ਤੋਂ ਹੀ ਲੋਕ ਆਉਂਦੇ ਸੀ ਦੁਰਾਨੀ ਅੰਪਾਇਰ ਸੀ ਅਤੇ ਉਹੀ ਆ ਕੇ ਵਾਰ ਵਾਰ ਪੰਜਾਬ ਨੂੰ ਇਨਵੇਟ ਕਰਦੇ ਸੀ ਜਾਂ ਇਹਨਾਂ ਇਲਾਕਿਆਂ ਨੂੰ ਕ੍ਰੋਸ ਕਰਕੇ ਅਤੇ ਦਿੱਲੀ ਤੱਕ ਪਹੁੰਚਦੇ ਸੀ ਸੋ ਉਹਨਾਂ ਨੂੰ ਬੰਨ ਮਾਰਨ ਵਾਸਤੇ ਉਹਨਾਂ ਨੂੰ ਡੱਕਾ ਲਾਉਣ ਵਾਸਤੇ ਲਾਹੌਰ ਦਰਬਾਰ ਦੇ ਜਿਹੜੇ ਸਭ ਤੋਂ ਮੁੱਖ ਸੇਵਾਦਾਰ ਗੁਜ਼ਰੇ ਨੇ ਉਹ ਹਨ ਜਨਰਲ ਹਰੀ ਸਿੰਘ ਨਲਵਾ ਔਰ ਜਦੋਂ ਉਹਨਾਂ ਦੀ ਡੈਥ ਹੁੰਦੀ ਹੈ ਇੱਥੋਂ ਜ਼ਿਆਦਾ ਦੂਰ ਤਾਂ ਨਹੀਂ ਹੈ ਲੇਕਿਨ ਤਕਰੀਬਨ ਕੋਈ 100-150 ਕਿਲੋਮੀਟਰ ਦੇ ਕਰੀਬ ਜਿਹੜਾ ਉਹ ਕਿਲ੍ਹਾ ਬਣਦਾ ਜਿੱਥੇ ਉਹਨਾਂ ਦੀ ਡੈਥ ਹੋਈ ਸੀ ਉਹਦਾ ਕਾਰਨ ਕੀ ਸੀ ਆਪਾਂ ਥੋੜ੍ਹੀ ਦੇਰ ਬਾਅਦ ਤੁਹਾਨੂੰ ਜਦੋਂ ਪੂਰੀ ਵੀਡੀਓ ਦਿਖਾਵਾਂਗੇ ਉਸ ਤੋਂ ਬਾਅਦ ਅਸੀਂ ਮੋਟੀ ਮੋਟੀ ਕਲੈਕਟਿਵਲੀ ਤੁਹਾਨੂੰ ਇਹਦੇ ਉੱਤੇ ਥੋੜ੍ਹੀ ਜਿਹੀ ਇਨਫੋਰਮੇਸ਼ਨ ਦੇਵਾਂਗੇ ਕਿ ਉਹਨਾਂ ਨੇ ਇਨਵੇਡ ਕਰਕੇ ਇੱਥੇ ਕੀ ਕੀਤਾ ਸੀ ਖਾਸ ਕਰਕੇ ਇਰੀਗੇਸ਼ਨ ਦੇ ਹਵਾਲੇ ਦੇ ਨਾਲ ਵਾਟਰ ਚੈਨਲਸ ਦੇ ਸਿਸਟਮ ਦੇ ਨਾਲ ਫਿਰ ਉਸ ਤੋਂ ਬਾਅਦ ਹੋਰ ਕਾਫੀ ਰਿਫੋਰਮਿੰਗ ਕੀਤੀਆਂ ਸੀਗੀਆਂ ਜਿਹਦੇ ਅਸਰਾਤ ਜਿਹੜੇ ਨੇ ਅੱਜ ਵੀ ਹਰਕਿਸ਼ਨਗੜ੍ਹ ਜਿਹਨੂੰ ਕਿ ਹਰੀਪੁਰ ਕਿਹਾ ਜਾਂਦਾ ਹੈ ਔਰ ਹਰੀ ਸਿੰਘ ਨਲਵਾ ਦੇ ਨਾਮ ਤੋਂ ਕਿਉਂਕਿ ਉਹ ਪਹਿਲੇ ਹਰਕਿਸ਼ਨਗੜ੍ਹ ਸੀ ਉਸ ਤੋਂ ਬਾਅਦ ਉਹ ਹਰੀਪੁਰ ਬਣਿਆ ਔਰ ਟਿਲ ਨੌ ਅੱਜ ਵੀ ਤਕਰੀਬਨ 190 ਸਾਲ ਗੁਜ਼ਰਨ ਤੋਂ ਬਾਅਦ ਵੀ ਉਹ ਜਗ੍ਹਾ ਜਿਹੜੀ ਹੈ ਉਹ ਹਰੀਪੁਰ ਹੀ ਕਹਿਲਾਉਂਦੀ ਹੈ ਔਰ ਲੋਕ ਜਿਹੜੇ ਨੇ ਜਨਰਲ ਹਰੀ ਸਿੰਘ ਨਲਵਾ ਨੂੰ ਬਹੁਤ ਅੱਛੇ ਅੱਖਰਾਂ ਦੇ ਨਾਲ ਯਾਦ ਕਰਦੇ ਹਨ ਚੱਲਦੇ ਹਾਂ ਅੰਦਰ ਤੁਹਾਨੂੰ ਦਿਖਾਉਂਦੇ ਹਾਂ